बाद के जब होता
रहता। खीर आधार बारिक जब होता बिन खीरे रहन न जाई। बिन खीरे रहन न जाई। सार समाल सार समाल माता मुख नीरे सहित तब खेले।
आनंद सहित तब खेले। जिसको पिता तू है मेरे स्वामी, जिसको पिता तू है मेरे स्वामी, तिस बार भूख कैसी, तिस बार भूख कैसी, हम बारिक
माता हम बालक पिता प्रभु दाता भूले बालक भूले बालक अनेक लख बरिया भूले बालक अनेक लख बरिया अंठौर नहीं जह जाता अंठौर नहीं जह जाता हम बालक हम बालक पिता प्रभु दाता पिता प्रभु दाता हम बालक हम बालक पिता प्रभु दाता खीर आधार बालक जब होता हम बालक तुम पिता हमारे हम बालक तुम पिता हमारे तुम मुख देवो खीरा हम खेले सब लाड लडावे हम बालक पिता प्रभु दाता भूले बालक अनेक लख बरिया भूले चुके बालक तू हर पिता माया हम बालक पिता प्रभु दाता जैसा बालक भाई सुभाई लख अपराध कमावे कर उपदेश हम बालक मुग्ध एयान पिता समझावेंगे पिता समझावेंगे सुत खिन खिन भूलन जैसा बालक भाई सुभाई लख अपराध कमावे कर उपदेश झिड़के वो भाती बहुर पिता गल लावे पिछले औगण बख्श ले
अवगुण बख्श ले हम बालक पिता प्रभु दाता। अज वाला विशा एक मोड़ मुड़िया है, विशा पहले तो शुरू है, वो है गुरु ते सिख दा रिश्ता, संबंध कुछ हफ्तियां तो चल रही है ते रिश्ते बनते किवें ने। मैं एक बार अर्ज की थी कुछ रिश्ते ऐसे ने जेड़े बनाए नहीं जाते, जन्म नाल ही बन जाते। माता पिता का रिश्ता जन्म नाल ही बन जाता है, जिंदे घर पैदा होए माता पिता, भैणा भरावां दा रिश्ता जन्म नाल ही बन जाता है, जेड़े उस माता पिता के घर मेरे तो पहले जबाद विच जन्मे वो मेरे भैन भरा ने। पर पत्नी दा रिश्ता, दोस्तां दा रिश्ता जन्म नाल नहीं बनता, ये बनाना पैंदा। कुछ रिश्ते बनते ने, कुछ बनाए जाते ने। अज जेड़ा मोड़ मिलिया ये विषम है, बड़ा गंभीर है, हो सकता है अज भी ये समाप्त ना कर सका। जदों गुरबाणी की गोदी विच बैठना बहुत कुछ मिल जाता है, बड़े दरवाजे खुलते हैं। अज का रिश्ता है जेड़ा माता पिता ते पुत्र दा है, माता पिता ते पुत्र दा रिश्ता जेड़ा है उन्हूं असी नाम गुरु ते सिख नाल भी दिता है। गुरु ते सिख दे रिश्ते नूं भी असी ए नाम दिता है, पर फर्क ए है कि ओ रिश्ता जेड़ा है ओ जन्म नाल बन जाता है, और उस रिश्ते विच भी एक बड़ी गंभीर सोचने वाली गल है जिथों मैं शुरू करना चाहना। गुरबाणी विच उस रिश्ते दा जिक्र अज एक एग्जाम्पल वजो अज दे शब्द विच गुरु ने किया, कहन लगे खीर आधार बारिक जब होता आधार बदल देने, पहला खीर आधार होता है, भाव केवल दुध ते पलना है, जन्म तो बाद उदो परौंठे नहीं खा सकता, तरह तरह के भोजन नहीं छक सकता, केवल ते केवल दुध है, ते वो दुध है मां को। हालांकि गल माता पिता की सांझी है, क्योंकि जन्म देने विच माता ते पिता दोहां दा हिस्सा है, मिल मात पिता पिंड कमाया, जैसे मात पिता बिन बाल न होई दुआ। पर एथे पहली लाइन विच एक गल आखी ने, जदों जन्म होया सब तो पहला ए खीर आधार सी, खीर आधार
दुध ते पलण वाला इनके जीवन का आधार आसरा केवल दुध सी ते ओ दुध सी मां कोल। देखो सतगुरु बाणी अंदर कैसिया कैसिया एग्जाम्पल और लॉजिक एग्जाम्पल देंगे कहते ने दुध सी मां कोल दुध बिना बच्चा रह नहीं सकता जदों दुध ना मिले रोंदा है ते जदों रोंदा है उदों मां नूं ख्याल आ जांदा है भी इहनूं भुख लगी है ओ नेड़े आउंदी है उहदा मूंह वेखदी है उहनूं देखदी है भुखा है ते उहदे मुख विच दुध पाउंदी है दुध उंदे कोल उंदे बिन रह नहीं सकदा। गुरु ने अज दे शब्द दी पहली लाइन विच एग्जाम्पल दित्ती है खीर आधार बार जब होता ऐथे एक लफज जब वरत्या ने जब दा मतलब जदों क्योंकि हमेशा तो उन्हें खीर आधार रहना नहीं इसलिए लफज जब वरत दिता खीर आधार बार जब होता बिन खीर रहन ना जाए दुध तो बिना नहीं रह सकता और उनका आधार कोई नहीं सार समाल माता मुख नीरे इथे कली माता का जिक्र हो रहा है मात पिता का नहीं सार समाल माता मुख नीरे तब ओ तृप्त आधाय ओ राज उनका मां कोल है तृप्ति होंगी हम अगे गल शुरू हो गई पिता दी अगे गल पिता दी जो बारिक तो ज्यों ज्यों वड्डा हुंदा है त्यों त्यों दा आधार बदलदा है ते अगले आधार पहले आधार वेले उन्हूं कपड़ियां दी भी लोड़ नहीं केवल दूध दी लोड़ पहला आधार केवल दूध है उस तो अगला आधार जिहड़ा शुरू हो गया कपड़ियां दा खिडौणियां दा वो माता कोल नहीं वो पिता ने लियाउणे ने अगले सुख अगले साधन पढ़ाई विद्या होर किताबां होर लोड़ दियां चीज़ां क्योंकि साडे सिद्धांत पुरातन जिहड़े साडे कल्चर मुताबक आदमी पिता कम करदा सी कारोबार करदा रोजी करदा ओ पदार्थ कर लिआउंदा सी सो देख केड़ी गहराई विच गुरु जांदे ने पदार्थ घर दे जिन्ने लिया के ओ रखदा सी ते मां बच्चे नूं पालदी सी पदार्थ ओहो ही हुंदे सन उहनां नूं परोस के राशन लिआंदा मालिक ने पिता ने ते मां ने उस नूं भोजन दा रूप बदल के परोस के मूंह विच ग्राही पाई है मां ने उनका नतीजा की निकलिया मैं देखना हैरान उन्हां बाणी विच कैसियां एग्जाम्पल उनका नतीजा की निकलिया कि पिता नालों भी मां नाल न्यों बच्चे दा ज्यादा लग गया खीर आधार वेले तो यार तुसी सारा दिन बेशक पिता कारोबार ते रवे कोई फर्क नहीं पैंदा मां 10 मिनट अखों ओले हो जाए बच्चा रोंदा है पिता दा हाथ ओंदी छोह नहीं पछाणदा मां दी छोह पछाणदा उहने एक मोह पैदा कर दिता मां नाल पर अपनी ड्यूटी पिता भुगता रहा वो भी उनका काम है पदार्थ जिन्ने पैदा किए ने बनाए ने घर लिया ने वो सारे पिता की
ਕਰਮ ਦਾ ਰੋਜ਼ੀ ਦਾ ਤਰੀਕਾ ਲਿਆਂਦਾ। ਪਰ ਪਰਿਵਾਰ ਤੱਕ ਬੱਚਿਆਂ ਤੱਕ ਪਹੁੰਚਾਉਣ ਵਾਲੀ ਮਾਂ ਹੈ। ਅਗਲੇ ਪਾਸੇ ਹੁਣ ਗੱਲ ਸ਼ੁਰੂ ਹੋ ਗਈ ਪਿਤਾ ਦੀ। ਹੁਣ ਦੇਖੋ ਜਿਉਂ ਜਿਉਂ ਵੱਡਾ ਹੋਣਾ ਤਿਉਂ ਤਿਉਂ ਭੁੱਲਾਂ ਵੀ ਕਰਨੀਆਂ ਨੇ, ਅਤੇ ਮਾਂ ਨਾਲੋਂ ਜ਼ਿਆਦਾ ਝਿੜਕ ਬਾਪੂ ਦੀ ਹੁੰਦੀ ਹੈ, ਝਿੜਕ ਪਿਤਾ ਦੀ ਹੁੰਦੀ। ਉਹ ਝਿੜਕਦਾ, ਮਾਂ ਵੀ ਕਈ ਵਾਰ ਬੱਚੇ ਨੂੰ ਸਮਝਾਉਣਾ ਚਾਹੇ ਤਾਂ ਆਖਦੀ ਤੇਰਾ ਬਾਪੂ ਨਾਰਾਜ਼ ਹੁਣ ਆਉਣ ਵਾਲਾ ਘਰ ਨਾਰਾਜ਼ ਹੋਵੇਗਾ, ਕਿਉਂਕਿ ਉਹ ਹੱਕ ਉਹਨੂੰ ਦਿੱਤਾ ਗਿਆ। ਪਰ ਗੁਰੂ ਕਹਿੰਦੇ ਨੇ ਕਿਹੜੀ ਅਜੀਬ ਗੱਲ ਹੈ, ਕੋਈ ਜੇ ਪਿਤਾ ਝਿੜਕੇ, ਕਿਉਂਕਿ ਬੱਚੇ ਨੇ ਗਲਤੀ ਕਰਨੀ ਹੈ ਭੁੱਲਣਾ, ਤਾਂ ਇਹ ਆ ਨਾ ਬਾਲਕ ਭੁੱਲੇਗਾ ਨਹੀਂ ਤਾਂ ਹੋਰ ਕੀ ਕਰੇਗਾ, ਅਤੇ ਜੇ ਪਿਤਾ ਝਿੜਕੇਗਾ ਤਾਂ ਘਰ ਥੋੜ੍ਹਾ ਛੱਡ ਕੇ, ਸਿਆਣਾ ਬੱਚਾ ਘਰ ਥੋੜ੍ਹਾ ਛੱਡ ਕੇ ਜਾਏਗਾ, ਗੁਰੂ ਕਹਿੰਦੇ ਨੇ। ਹਮ ਬਾਲਕ ਪਿਤਾ ਪ੍ਰਭ ਦਾਤਾ, ਇੱਥੇ ਗੱਲ ਪਿਤਾ ਦੀ ਸ਼ੁਰੂ ਹੋ ਗਈ। ਭੁੱਲੇ ਬਾਲਕ ਅਨੁਕੂਲ ਲੱਖ ਬਲੀਆ, ਅਨੇਕਾਂ ਵਾਰ ਲੱਖਾਂ ਵਾਰ ਭੁੱਲਾਂ ਕਰਦਾ। ਭੁੱਲੇ ਬਾਲਕ ਅਨੁਕੂਲ ਲੱਖ ਬਲੀਆ, ਅਨਠੋਰ ਨਹੀਂ ਜੈ ਜਾਤਾ, ਹੋਰ ਤਾਂ ਉਹਦਾ ਕੋਈ ਘਰ ਨਹੀਂ, ਬਾਪੂ ਦਾ ਘਰ ਛੱਡ ਕੇ ਥੋੜ੍ਹਾ ਜਾਣਾ। ਉਹਨੂੰ ਇਹ ਸਮਝਾਇਆ ਜਾਂਦਾ ਵੀ ਜੇ ਝਿੜਕਦਾ ਵੀ ਹੈ ਤਾਂ ਤੇਰੇ ਭਲੇ ਲਈ, ਕਿਉਂਕਿ ਤੂੰ ਭੁੱਲਾਂ ਕਰਨਾ। ਹੁਣ ਅਗਲੀ ਲਾਈਨ ਆ ਗਈ, ਕਹਿਣ ਲੱਗੇ ਚੰਚਲ ਮਤ ਬਾਰਿਕ ਬੱਪੜੇ ਕੀ, ਇਹਦੀ ਭੁੱਲ ਸੀ, ਮਤ ਅਜਾਨ ਹੈ ਚੰਚਲ ਹੈ, ਇਹ ਤਾਂ ਸੱਪ ਨੂੰ ਵੀ ਖਿਡੌਣਾ ਸਮਝ ਕੇ ਹੱਥ ਪਾ ਦਿੰਦਾ, ਤੇ ਚਮਕਦੀ ਚੀਜ਼ ਵੇਖ ਕੇ ਇਹ ਅੱਗ ਦੀ ਲਾਟ ਨੂੰ ਵੀ ਹੱਥ ਪਾ ਲੈਂਦਾ। ਜੇ ਮਾਂ ਬਾਪ ਕੋਲ ਨਾ ਹੋਣ ਉਹਨੂੰ ਸੰਭਾਲ ਕੇ, ਉਹਨੂੰ ਰੋਕਣ ਨਾ, ਉਹਨੂੰ ਝਿੜਕਣ ਨਾ, ਤਾਂ ਉਹਦੇ ਜੀਵਨ ਨੂੰ ਖਤਰਾ ਪੈ ਰਿਹਾ ਹੋ ਜਾਏਗਾ। ਜੇ ਉਹਦਾ ਜੀਵਨ ਸੁਰੱਖਿਅਤ ਹੈ ਤਾਂ ਉਹ ਮਾਂ ਬਾਪ ਦੇ ਰੋਕਣ 'ਤੇ ਹੈ। ਕਹਿਣ ਲੱਗੀ ਚੰਚਲ ਮਤ ਬਾਰਿਕ ਬੱਪੜੇ ਕੀ, ਸਰਪ ਅਗਨ ਘਰ ਮੇਲੇ, ਮਾਤਾ ਪਿਤਾ ਕੰਠ ਲਾਇ ਰੱਖੇ, ਉਹ ਸੰਭਾਲ ਕੇ ਰੱਖਦੇ ਨੇ। ਮਾਤਾ ਪਿਤਾ ਕੰਠ ਲਾਇ ਰੱਖੇ, ਆਨੰਦ ਸਹਿਤ ਤਬ ਖੇਲੇ, ਤਾਂ ਹੀ ਉਹ ਆਨੰਦ ਅਤੇ ਸੁੱਖਾਂ ਨਾਲ ਖੇਡ ਸਕਦਾ ਜੇ ਮਾਤਾ ਪਿਤਾ ਉਹਨੂੰ ਹਮੇਸ਼ਾ ਸੁਰੱਖਿਅਤ ਰੱਖਣ। ਮਾਤਾ ਪਿਤਾ ਕੰਠ ਲਾਇ ਰੱਖੇ, ਆਨੰਦ ਸਹਿਤ ਤਬ ਖੇਲੇ। ਫਿਰ ਕਹਿੰਦੇ ਨੇ ਪਿਤਾ ਦੇ ਘਰ ਦਾ ਜਿੰਨਾ ਵਿਰਸਾ ਹੈ, ਜਿੰਨਾ ਖਜ਼ਾਨਾ ਹੈ, ਜਿੰਨੀ ਦੌਲਤ ਹੈ, ਉਹ ਬੱਚਿਆਂ ਦੇ ਸੁੱਖ ਲਈ ਹੈ, ਉਹ ਲੁਕਾ ਕੇ ਨਹੀਂ ਰੱਖਦਾ। ਇਹ ਨਹੀਂ ਕਹਿੰਦਾ ਵੀ ਬੱਚੇ ਨੂੰ ਆਹ ਲੋੜ ਹੈ ਅਤੇ ਇਹਨੂੰ ਨਾ ਦਿਓ। ਜੇ ਉਹਦੀ ਤੌਫੀਕ ਹੋਵੇ, ਗੁਰੂ ਨੇ ਬਾਣੀ ਅੰਦਰ ਇੱਕ ਹੋਰ ਥਾਂ 'ਤੇ ਸ਼ਬਦ ਆਖਿਆ, ਕਹਿੰਦੇ ਨੇ ਆਪਣੀ ਉਕਤ ਖਿਲਾਵੇ ਭੋਜਨ, ਆਪਣੀ ਉਕਤ ਖੇਲਾਵੇ। ਉਕਤ ਕਹਿੰਦੇ ਨੇ ਔਕਾਤ ਨੂੰ, ਜਿੰਨੀ ਪਹੁੰਚ ਹੈ, ਆਪਣੀ ਪਹੁੰਚ ਤੱਕ ਬਿਲਕੁਲ ਸੰਕੋਚ ਨਹੀਂ ਕਰਦਾ, ਜਿੰਨੀ ਉਹਦੀ ਪਹੁੰਚ ਹੁੰਦੀ ਹੈ ਉਹ ਸਾਰਾ ਕੁਝ ਬੱਚਿਆਂ ਲਈ ਹੁੰਦਾ। ਪਰ ਰੱਬ ਦੀ ਪਹੁੰਚ ਬੜੀ ਵੱਡੀ ਹੈ, ਘਰ ਤਾਂ ਤੇਰੇ ਸਭ ਕੁਛ ਹੈ, ਉਹਦੇ ਘਰ ਵਿੱਚ ਤਾਂ ਸਭ ਕੁਝ ਹੈ। ਇਸ ਲਈ ਜਿਹੜਾ ਉਹਦਾ ਪੁੱਤਰ ਹੈ, ਜਿਹੜਾ ਜਿਹੜੀ ਉਹਦੀ ਸੰਤਾਨ ਹੈ, ਉਹਨੂੰ ਕੋਈ ਥੁੜ ਨਹੀਂ ਹੋ ਸਕਦੀ। ਕਹਿਣ ਲੱਗੇ ਜਿਸ ਕਾ ਪਿਤਾ ਤੂੰ ਹੈ ਮੇਰੇ ਸਵਾਮੀ, ਜਿਸ ਕਾ ਪਿਤਾ ਤੂੰ ਹੈ ਮੇਰੇ ਸਵਾਮੀ,
तिस बारिक भूख कैसी, तिस बारिक भूख कैसी, नव निद नाम निधान ग्रह तेरे, तेरे घर में सब कुछ है। नव निधियां 18 सिद्धियां दा तू मालिक है, वो जो मंगेगा मिलेगा, वो किसे होर दर ते क्यों जावे, अंठौर नहीं जा जाता। नव निद नाम निधान ग्रह तेरे, मन बांछे सोलैसी, पिता कृपाल आज्ञा ए दीनी, कृपाल पिता, प्रतिपालक पिता, कहंदा जो मेरा पुत्र मंगे इंदी हर इच्छा पूरी करो। पिता कृपाल आज्ञा ए दीनी, बालक मुख मांगे सो देना, जो मंगे दियो। हुण क्योंकि विशा चल रहा है, माता पिता ते पुत्र दा रिश्ता, गुरु ते सिख दा रिश्ता, हुण अगले पासे रिश्ते विच दो दूजे पासे दे भी कुछ फर्ज ने। कहिंदे ने ओ पिता किस पुत्र नू लायक समझदा है जिहड़ा दिन रात मंगी जाए, आ लिया दे आ लिया दे आ लिया दे, नहीं आखरी लाइन ते एक लफज आखे ने, कहन लगे पिता कृपाल आग्या ए देनी, बारिक मुख मांगे सो देना। वो संकोच नहीं करदा, पर बच्चा ए आखे नहीं बापू मैनू तेरी खुशी चाहिदी, मैनू तू तेरी गोदी चाहिदी। नानक बारिक दर्श प्रभ चाहे, मोहे हिरदे बसे नित चरना, मेरे तो तू नेड़े रह, तेरे तो बिना मैं संसार दे पदार्थां नू की करना। देखो अखीर दे लफज विच पुत्र दा फर्ज भी समझा दिता। कहन लगी पिता कृपाल आज्ञा ए दीनी, बारिक मुख मांगे सो देना, नानक बारिक दर्श प्रभ चाहे, दर्श प्रभ चाहे, मोहे हृदय बसे नित चरना। एक रिश्ते दी एग्जाम्पल बना देते, इस जीव जीव दे रिश्ते दी लहुण मैं इस दे विस्तार विच जाना चाहना, समा होने वाला है। जीव दी पदाइश उन्दे विच दो चीजां दा सुमेल, शरीर माता पिता दा, सिरजना माता पिता दी, ते अंदर दा जीवन, ओ जीवनों मैं जीवन पाया, अंदर दा जीवन मेरे प्रभु दी किरत। हुण संसार की है माया, उस विच माता पिता भी आ जांदे ने, ओ रिश्ता भी आ जांदा। संसार है माया दी किरत। सतगुरु ने बाणी विच आख्या है राजगुण तम गुण सत गुण कही है ए तेरी सब माया, क्योंकि संसार जेहड़ा तीन गुणों पर आधारित है, रजो गुण तमो गुण सतो गुण, तिने गुण संसार की निशानी ने, तिना विच वंडिया होया, ये सब माया है। हुण माया जिहड़ी है उन्हों प्रभु ने मां वांगू निश्चित किया है, इन्दे विच्चों जन्म लिया है संसार ने, इन्दे राही जन्म लिया है संसार ने। जिवें पिता सोचता है माता दे राही जन्म लिया है मेरे पुत्र ने मेरी संतान ने, वो ये नहीं सोचता ए मां दी संतान है मैं इन्दी प्रतिपालना क्यों करा, कदे सोचता
ਪੈਦਾ ਇਹਨੂੰ ਪੈਦਾ ਕਰਨ ਵਾਲੀ ਤਾਂ ਮਾਂ ਹੈ, ਮੇਰਾ ਇਹਦਾ ਕੀ ਰਿਸ਼ਤਾ ਹੈ? ਉਹ ਕਹਿੰਦਾ ਮਾਂ ਮੇਰੇ ਨਾਲ ਸੰਬੰਧਿਤ ਹੈ। ਕਿਹੜੀ ਅਜੀਬ ਗੱਲ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੰਨੀ ਗੰਭੀਰ ਗਈ ਹੈ। ਇੱਕ ਥਾਂ 'ਤੇ ਇੱਕ ਬਾਣੀ ਦਾ ਲਫਜ਼ ਹੈ, ਸਤਿਗੁਰੂ ਕਹਿੰਦੇ ਨੇ ਇੱਕ ਖਿਆਲ ਕਰਿਓ, ਦੁਤੀਆ ਦੂਰ ਨਾ ਜਾਣਾ ਅੰਗਾ, ਦੁਤੀਆ ਦੂਰ ਨਾ ਜਾਣਾ ਅੰਗਾ, ਬ੍ਰਹਮ ਮਾਇਆ ਬਸੈ ਇੱਕ ਸੰਗਾ। ਗੁਰਬਾਣੀ ਦੀ ਤੁਕ ਹੈ, ਯਾਦ ਰੱਖਿਓ। ਕਹਿੰਦੇ ਨੇ ਦੁਤੀਆ ਦੂਰ ਨਾ ਜਾਣਾ ਅੰਗਾ, ਬ੍ਰਹਮ ਰੱਬ ਮਾਇਆ ਬਸੈ ਇੱਕ ਸੰਗਾ, ਇਕੱਠੇ ਰਹਿੰਦੇ ਨੇ। ਜਿਵੇਂ ਮਾਤਾ ਪਿਤਾ ਇੱਕ ਘਰ ਵਿੱਚ ਇਕੱਠੇ ਰਹਿੰਦੇ ਨੇ, ਇਵੇਂ ਰੱਬ ਵੀ ਉੱਥੇ ਰਹਿੰਦਾ, ਮਾਇਆ ਵੀ ਉੱਥੇ ਰਹਿੰਦੀ। ਸਾਡੇ ਅੰਦਰ ਦੋਵੇਂ ਚੀਜ਼ਾਂ ਬੈਠੀਆਂ ਨੇ, ਰੱਬ ਵੀ ਸਾਡੇ ਅੰਦਰ ਹੈ, ਮਾਇਆ ਵੀ ਸਾਡੇ ਅੰਦਰ ਹੈ। ਹੁਣ ਮਾਇਆ ਹੈ ਮਾਂ, ਮਾਇਆ ਜਿਹਦੇ ਵਿੱਚੋਂ ਚੀਜ਼ਾਂ ਮਨ ਨੇ ਜਨਮ ਲਿਆ, ਮਨ ਮਾਇਆ ਮੈਂ ਰਮ ਰਹਿ ਮਨ ਨੇ ਉਹਦੇ ਵਿੱਚੋਂ ਜਨਮ ਲਿਆ। ਅਤੇ ਉਹੋ ਹੀ ਕਿਹੜੀ ਅਜੀਬ ਗੱਲ ਹੈ, ਉਹੋ ਇਹਨੂੰ ਮੁੱਢਲੇ ਰੂਪ ਵਿੱਚ ਖੁਰਾਕ ਦਾ ਸਾਧਨ ਹੈ। ਪਿਤਾ ਪ੍ਰਤਪਾਲਕ ਜ਼ਰੂਰ ਹੈ, ਉਹ ਪਦਾਰਥਾਂ ਦਾ ਮਾਲਕ ਜ਼ਰੂਰ ਹੈ, ਪਰ ਉਹ ਸਾਰੇ ਪਦਾਰਥਾਂ ਨਾਲ ਲਗਾਓ ਪਰੋਸ ਕੇ ਦਿੰਦੀ ਹੈ ਮਾਂ ਮਾਇਆ। ਦੇਖੋ ਕਿਹੜੀ ਅਜੀਬ ਸਵਾਲ ਖੜਾ ਕਰਕੇ ਇੱਕ ਐਸੀ ਐਗਜ਼ਾਮਪਲ ਦਿੱਤੀ। ਇੱਕੋ ਘਰ ਵਿੱਚ ਰਹਿੰਦੇ ਨੇ, ਅੰਦਰ ਹੀ ਮਾਇਆ ਹੈ, ਅੰਦਰ ਹੀ ਰੱਬ ਹੈ, ਬ੍ਰਹਮ ਮਾਇਆ ਬਸੈ ਇੱਕ ਸੰਗਾ, ਇਕੱਠੇ ਰਹਿੰਦੇ ਨੇ। ਹੁਣ ਮਾਇਆ ਜਿਹੜੀ ਹੈ ਪਦਾਰਥ ਤਾਂ ਮੇਰਾ ਮਾਲਕ ਬਣਾਉਣ ਵਾਲਾ ਹੈ, ਸਭ ਕੋ ਮਾਤ ਪਿਤਾ ਪ੍ਰਤਪਾਲਕ, ਜੀਵ ਪ੍ਰਾਣ ਸੁੱਖ ਸਾਗਰ ਰਹੇ, ਉਹ ਸਾਰੀਆਂ ਦਾ ਸਿਹਰਾ ਖਜ਼ਾਨਿਆਂ ਦਾ ਮਾਲਕ ਹੈ, ਬਣਾਉਂਦਾ। ਪਰ ਮਾਇਆ ਜਿਹੜੀ ਹੈ ਉਸੇ ਦੇ ਪੈਦਾ ਕੀਤੇ ਹੋਏ ਖਜ਼ਾਨਿਆਂ ਵੱਲ ਪਰੋਸ ਕੇ ਦਿੰਦੀ ਹੈ, ਉਹਨੂੰ ਲਾਈ ਰੱਖਦੀ। ਨਤੀਜਾ ਇਹ ਨਿਕਲਦਾ ਹੈ ਕਿ ਮਨੁੱਖ ਦਾ ਮਨ ਜਿਹੜਾ ਹੈ ਉਹ ਮਾਇਆ ਵੱਲ ਜ਼ਿਆਦਾ ਪ੍ਰੇਰਿਆ ਜਾਂਦਾ ਹੈ, ਕਿਉਂਕਿ ਮਾਂ ਹੈ, ਉਹਨੂੰ ਪਰੋਸ ਪਰੋਸ ਕੇ ਦਿੰਦੀ ਹੈ। ਐਗਜ਼ਾਮਪਲ ਕਹਿੰਦੀ ਉਹ ਇਸੇ ਲਈ ਮਨ ਜਿਹੜਾ ਹੈ ਉਹ ਮਾਇਆ ਵਾਲੇ ਪਾਸੇ ਝੁਕਾ ਰੱਖਦਾ, ਰੱਬ ਨੂੰ ਵੀ ਭੁੱਲ ਜਾਂਦਾ। ਉਹ ਕਹਿੰਦਾ ਪਿਤਾ ਜਦੋਂ ਆਵੇਗਾ ਠੀਕ ਹੈ, ਮਾਂ ਤਾਂ ਮੇਰੇ ਕੋਲ ਹੈ ਨਾ, ਮੈਨੂੰ ਪਰੋਸ ਕੇ ਰੋਟੀ ਤਾਂ ਉਹਨੇ ਦੇਣੀ। ਇਸ ਲਈ ਉਹ ਮਾਇਆ ਵੱਲ ਝੁਕਾਓ ਰੱਖਦਾ, ਰੱਬ ਵੱਲ ਵੀ ਨਹੀਂ। ਗੁਰੂ ਨੇ ਬਾਣੀ ਵਿੱਚ ਵੀ ਆਖ ਦਿੱਤਾ, ਕਹਿਣ ਲੱਗੇ ਮਾਇਆ ਮੋਹ ਵਿਸਾਰਿਆ ਜਗਤ ਪਿਤਾ ਪ੍ਰਤਪਾਲ। ਜਗਤ ਦਾ ਸੰਸਾਰ ਦਾ ਪਿਤਾ, ਪ੍ਰਤਪਾਲਨਾ ਕਰਨ ਵਾਲਾ, ਪਦਾਰਥਾਂ ਨੂੰ ਪੈਦਾ ਕਰਨ ਵਾਲਾ, ਸੁੱਖ ਪੈਦਾ ਕਰਨ ਵਾਲਾ ਨਿਰੰਕਾਰ ਹੈ, ਪਰ ਮਾਇਆ ਦੇ ਮੋਹ ਵਿੱਚ ਉਸਨੂੰ ਵੀ ਵਿਸਰ ਗਿਆ, ਕਿਉਂਕਿ ਮਾਂ ਨੂੰ ਵੇਖ ਰਿਹਾ ਮੇਰੀ ਮੂੰਹ 'ਚ ਰੋਟੀ ਤਾਂ ਇਹ ਪਾ ਰਹੀ ਹੈ ਨਾ, ਰੋਟੀ ਬਣਾਈ ਤਾਂ ਇਹਨੇ ਹੈ, ਭਾਵੇਂ ਪੈਦਾ ਕੋਈ ਵੀ ਕਰ ਲਿਆਵੇ ਕੋਈ ਵੀ। ਆਹ ਇੱਕ ਦੋਵਾਂ ਦਾ ਫਰਕ ਪੈਦਾ ਕਰ ਦਿੱਤਾ ਅੰਦਰ, ਪਰ ਦੋਵਾਂ ਨੇ ਮਿਲ ਕੇ ਉਹਨੂੰ ਸਵਾਰਿਆ। ਕਸਰ ਕੋਈ ਮਾਲਕ ਨੇ ਪਿਤਾ ਨੇ ਨਹੀਂ ਛੱਡੀ, ਸਾਰੇ ਸੁੱਖ ਪੈਦਾ ਉਹਨੇ ਕੀਤੇ, ਘਰ ਵਿੱਚ ਲਿਆਂਦੇ। ਇਹ ਹੈ ਸੰਸਾਰਿਕ ਜੀਵ ਦੇ ਜੀਵਨ ਦੀ ਕਹਾਣੀ ਜਿਹੜੀ ਇਸ ਸ਼ਬਦ ਵਿੱਚ ਸਪਸ਼ਟ ਕਰ ਦਿੱਤੀ। ਹੁਣ ਮੈਂ ਇਸ ਨੂੰ ਲੈ ਕੇ ਅੱਗੇ ਵਧਣਾ ਚਾਹੁੰਦਾ, ਸਮਾਂ ਹੋ ਗਿਆ ਹੈ। ਚਲੋ ਪਿਤਾ ਨੂੰ ਅਸੀਂ ਦੂਜੇ ਰੂਪ ਵਿੱਚ ਕਹਿੰਦੇ ਹਾਂ, ਗੁਰੂ ਸਾਡਾ ਪਿਤਾ ਹੈ, ਗੁਰਬਾਣੀ ਵਿੱਚ ਵੀ ਹੈ। ਸਿੱਖ ਅਤੇ ਗੁਰੂ ਦਾ ਰਿਸ਼ਤਾ ਕੀ ਹੈ? ਇਹ ਵੀ ਮਾਤਾ ਪਿਤਾ ਅਤੇ ਪੁੱਤਰ ਦਾ ਰਿਸ਼ਤਾ ਹੈ। ਗੁਰੂ ਨੇ ਬਾਣੀ ਵਿੱਚ ਵੀ ਆਖਿਆ, ਕਹਿੰਦੇ ਨੇ ਹੇ ਤੂੰ ਗੁਰ ਪਿਤਾ, ਤੂੰ ਹੈ ਗੁਰ ਮਾਤਾ, ਤੂੰ ਗੁਰਬੰਧਪ ਮੇਰਾ ਸਖਾ ਸਖਾਏ। ਤੂੰ ਮੇਰਾ ਪਿਤਾ ਹੈ, ਤੂੰ ਮੇਰਾ ਮਾਤਾ ਹੈ, ਇੱਕ ਪਿਤਾ ਇੱਕ ਸਕੇ ਬ੍ਰਹਮ ਮਾਰ। ਅਤੇ ਸਿੱਖ
ਉਹਦੇ ਘਰ ਜਨਮ ਲੈਂਦਾ। ਹੁਣ ਦੇਖਿਓ ਫਰਕ ਕੀ ਹੈ, ਉਹ ਰਿਸ਼ਤਾ ਸੀ ਬਣਿਆ ਬਣਾਇਆ ਬਣ ਕੇ ਆਉਂਦਾ, ਇਹ ਰਿਸ਼ਤਾ ਬਣਾਉਣਾ ਪੈਂਦਾ। ਜਿਵੇਂ ਮੈਂ ਅਰਜ਼ ਕੀਤੀ ਕਿਸੇ ਮਿੱਤਰ ਦਾ, ਕਿਸੇ ਦੋਸਤ ਦਾ, ਪਤਨੀ ਦਾ, ਇਹ ਰਿਸ਼ਤਾ ਬਣਾਉਣਾ ਪੈਂਦਾ। ਇਹ ਬਣਿਆ ਬਣਾਇਆ ਨਹੀਂ ਹੁੰਦਾ, ਇਹ ਜਨਮ ਨਾਲ ਨਹੀਂ ਪੈਦਾ ਹੁੰਦਾ। ਇਸੇ ਲਈ ਗੁਰੂ ਨੇ ਬਾਣੀ ਅੰਦਰ ਰੱਬ ਨੂੰ, ਗੁਰੂ ਨੂੰ ਇਹ ਵੀ ਲਫ਼ਜ਼ ਵਰਤੇ, ਸਤਿਗੁਰ ਮਿੱਤਰ ਮੇਰਾ ਬਾਲ ਸਖਾਈ, ਮੇਰਾ ਬਚਪਨ ਦਾ ਮਿੱਤਰ ਹੈ। ਮਿੱਤਰ ਕੋਈ ਜਨਮ ਨਾਲ ਨਹੀਂ ਹੁੰਦਾ, ਮਿੱਤਰ ਬਣਦੇ ਨੇ, ਬਣਾਉਣੇ ਪੈਂਦੇ ਨੇ, ਚੋਣ ਕਰਨੀ ਪੈਂਦੀ ਹੈ। ਇਸੇ ਤਰ੍ਹਾਂ ਸਿੱਖ ਜਿਹੜਾ ਗੁਰੂ ਨਾਲ ਰਿਸ਼ਤਾ ਕਾਇਮ ਕਰਨਾ ਹੈ, ਪਿਤਾ ਪੁੱਤਰ ਵਾਲਾ, ਉਹ ਬਣਿਆ ਬਣਾਇਆ ਨਹੀਂ ਸੀ। ਕਿਸੇ ਸਿੱਖ ਦੇ ਘਰ ਪੈਦਾ ਹੋ ਕੇ ਕੋਈ ਸਿੱਖ ਨਹੀਂ ਹੁੰਦਾ। ਆ ਅੱਜ ਦਾ ਇੱਕ ਸਬਜੈਕਟ ਸਮਝਣ ਵਾਲਾ ਹੈ। ਅਸੀਂ ਸਿੱਖ ਦੇ ਘਰ ਪੈਦਾ ਹੋਏ ਹਾਂ, ਸਮਝਦੇ ਹਾਂ ਅਸੀਂ ਸਿੱਖ ਹਾਂ। ਡਾਕਟਰ ਦੇ ਘਰ ਕੋਈ ਪੈਦਾ ਹੋ ਜਾਏ ਤਾਂ ਉਹ ਡਾਕਟਰ ਥੋੜ੍ਹਾ ਹੁੰਦਾ, ਉਹਨੂੰ ਆਪ ਡਾਕਟਰੀ ਕਰਨੀ ਪੈਂਦੀ ਜਿਹੜੇ ਡਾਕਟਰ ਬਣਨਾ। ਜੇ ਕਿਸੇ ਇੰਜੀਨੀਅਰ ਦੇ ਘਰ ਕੋਈ ਪੈਦਾ ਹੋ ਜਾਏ ਤਾਂ ਇੰਜੀਨੀਅਰ ਥੋੜ੍ਹਾ ਹੁੰਦਾ, ਉਹਨੂੰ ਆਪਣੀ ਪੜ੍ਹਾਈ ਕਰਨੀ ਪੈਂਦੀ। ਇਸੇ ਤਰ੍ਹਾਂ ਇੱਕ ਖਿਆਲ ਕਰਿਓ, ਸਿੱਖ ਦੇ ਘਰ ਪੈਦਾ ਹੋ ਕੇ ਕੋਈ ਸਿੱਖ ਨਹੀਂ ਹੁੰਦਾ, ਇਹ ਭੁਲੇਖਾ ਛੱਡ ਦਿਓ। ਸਿੱਖੀ ਆਪ ਪੈਦਾ ਕਰਨੀ ਪੈਂਦੀ ਹੈ, ਸਿੱਖੀ ਆਪ ਕਮਾਉਣੀ ਪੈਂਦੀ ਹੈ। ਬਕਾਇਦਾ ਗੁਰੂ ਨੇ ਇਸੇ ਲਈ ਕਹਿ ਦਿੱਤਾ, ਸੋ ਸਿੱਖ ਸਖਾ ਬੰਦਪ ਹੈ ਭਾਈ, ਜੋ ਗੁਰ ਕੇ ਭਾਣੇ ਵਿਚਾਵੇ। ਸਿੱਖੀ ਕੀ ਹੈ? ਸਿੱਖਿਆ ਗੁਰ ਵਿਚਾਰ, ਗੁਰੂ ਦੀ ਵਿਚਾਰ ਸਿਧਾਂਤ ਵਿੱਚੋਂ ਸਿੱਖੀ ਕਮਾਉਣੀ ਪੈਂਦੀ ਹੈ, ਤਾਂ ਸਿੱਖ ਬਣਦਾ ਹੈ। ਕਿਸੇ ਜਨਮ ਨਾਲ ਸਿੱਖ ਨਹੀਂ ਬਣਦਾ। ਕਿੱਡੀ ਅਜੀਬ ਗੱਲ ਹੈ, ਗੁਰੂ ਬ੍ਰਾਹਮਣ ਨੂੰ ਤੇ ਆਖ ਰਿਹਾ ਹੈ ਕਿ ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਣ ਬਾਟ ਕਾਹੇ ਨਹੀਂ ਆਇਆ। ਉਹ ਭਲਿਆ, ਤੂੰ ਬ੍ਰਾਹਮਣ ਦੇ ਘਰ ਪੈਦਾ ਹੋ ਕੇ ਬ੍ਰਾਹਮਣ ਨਹੀਂ, ਗੁਰਬਾਣੀ ਆਖ ਰਹੀ, ਤੂੰ ਬ੍ਰਾਹਮਣ ਦੇ ਘਰ ਪੈਦਾ ਹੋ ਕੇ ਬ੍ਰਾਹਮਣ ਨਹੀਂ, ਬਲਕਿ ਗੁਰਬਾਣੀ ਕਹਿੰਦੀ ਹੈ ਨਹੀਂ, ਸੋ ਬ੍ਰਾਹਮਣ ਜੋ ਬਿੰਦੇ ਬ੍ਰਹਮ। ਬ੍ਰਾਹਮਣ ਤਾਂ ਉਹ ਜਿਹੜਾ ਬ੍ਰਹਮ ਨਾਲ ਜੁੜ ਜਾਏ। ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ, ਕਹਿ ਕਬੀਰ ਜੋ ਬ੍ਰਹਮ ਵਿਚਾਰੇ ਸੋ ਬ੍ਰਾਹਮਣ ਕਈਅਤ ਹੈ ਹਮਾਰੇ। ਮੈਂ ਤਾਂ ਉਹਨੂੰ ਬ੍ਰਾਹਮਣ ਸਮਝਦਾ, ਤੂੰ ਸਮਝਦਾ ਮੈਂ ਬ੍ਰਾਹਮਣ ਦੇ ਘਰ ਪੈਦਾ ਹੋ ਗਿਆ ਤੇ ਬ੍ਰਾਹਮਣ। ਤੇ ਇੱਕ ਖਿਆਲ ਕਰੀ, ਜੇ ਬ੍ਰਾਹਮਣ ਨੂੰ ਗੁਰਬਾਣੀ ਇਹ ਗੱਲ ਆਖਦੀ ਹੈ ਤੇ ਸਿੱਖ ਨੂੰ ਵੀ ਆਖਦੀ ਹੈ, ਭਲਿਆ ਕਿਤੇ ਮਤ ਤੂੰ ਸਮਝ ਲੈ ਮੈਂ ਸਿੱਖ ਦੇ ਘਰ ਪੈਦਾ ਹੋ ਗਿਆ, ਬਸ ਸਿੱਖ ਹਾਂ, ਤੈਨੂੰ ਵੀ ਸਿੱਖੀ ਕਮਾਉਣੀ ਪਏ, ਸਿੱਖੀ ਸਮਝਣੀ ਪਏ। ਇਸੇ ਨੇ ਕਹਿ ਦਿੱਤਾ, ਗੁਰੂ ਜਿਹੜਾ ਸਿੱਖ ਹੈ ਉਹ ਗੁਰੂ ਦੇ ਘਰ ਜਨਮ ਲੈਂਦਾ ਹੈ, ਤੂੰ ਸਿੱਖ ਦੇ ਘਰ ਜਨਮ ਲੈ ਕੇ ਹੀ ਸਿੱਖ ਬਣ ਗਏ। ਗੁਰੂ ਤਾਂ ਇਹ ਗੱਲ ਆਖ ਰਹੇ ਨੇ ਬਾਣੀ ਵਿੱਚ, ਸਤਿਗੁਰ ਕੇ ਜਨਮ ਗਵਨ ਮਿਟਾਇਆ। ਸਤਿਗੁਰੂ ਦੇ ਘਰ ਜਨਮ ਲੈਣਾ ਇੱਕ ਉਸ ਤੋਂ ਅਗਲਾ ਵਿਸ਼ਾ ਹੈ। ਪਹਿਲਾਂ ਮਨੁੱਖ ਦੇ ਘਰ ਜਨਮ ਲੈਂਦਾ ਹੈ, ਉਦੋਂ ਕੇਵਲ ਮਨੁੱਖ ਹੁੰਦਾ ਹੈ, ਭਾਵੇਂ ਉਹ ਸਿੱਖ ਦੇ, ਹਿੰਦੂ ਦੇ, ਮੁਸਲਮਾਨ ਕਿਸੇ ਦੇ ਘਰ ਵਿੱਚ ਜਨਮ ਲਵੇ। ਆਪਾਂ ਕਿਉਂ ਕਹਿ ਦਿੰਦੇ, ਜੇ ਤੈਨੂੰ ਯਕੀਨ ਹੈ ਸਿੱਖ ਦੇ ਘਰ ਜਨਮ ਲੈਣ ਵਾਲਾ ਸਿੱਖ ਹੈ ਤਾਂ ਫਿਰ ਵਿਸ਼ਵਾਸ ਕਰਕੇ ਉਹ ਇਹ ਕਿਉਂ ਕਹਿਣਾ ਕਿ ਫਲਾਣਾ ਸਿੱਖ ਜਿਹੜਾ ਜੀ ਉਹ ਉਹਨੇ ਆਪਣਾ ਧਰਮ ਪਰਿਵਰਤਨ ਕਰ ਲਿਆ, ਫਿਰ ਉਹ ਤੋਂ ਸਿੱਖ ਨਾ ਰਿਹਾ। ਇਹਦੇ ਤੋਂ ਤੇਰੀ ਮਰਜ਼ੀ ਹੋ ਗਈ, ਤੂੰ ਸਿੱਖ ਨਾ ਰਿਹਾ, ਮੁਸਲਮਾਨ ਨਾ ਰਿਹਾ, ਹਿੰਦੂ ਨਾ ਰਿਹਾ। ਔਰ ਇਹੋ ਹੀ ਗੱਲ 'ਤੇ ਵਿਸ਼ਵਾਸ ਕਰਨ ਵਾਲੀ ਹੈ ਕਿ ਸਿੱਖ ਵੀ ਬ੍ਰਾਹਮਣ ਦੀ ਤਰ੍ਹਾਂ ਬ੍ਰਾਹਮਣ ਦੇ ਘਰ ਪੈਦਾ ਹੋ ਕੇ ਬ੍ਰਾਹਮਣ ਨਹੀਂ, ਸਿੱਖ ਦੇ ਘਰ ਪੈਦਾ ਹੋ ਕੇ ਸਿੱਖ ਨਹੀਂ। ਜੇ ਤੂੰ ਸਿੱਖ ਅਖਵਾਉਣਾ ਤਾਂ ਤੈਨੂੰ ਗੁਰੂ ਦੇ ਘਰ ਜਨਮ ਲੈਣਾ ਪਏਗਾ। ਅਤੇ ਗੁਰੂ ਦੇ ਘਰ ਕਿਵੇਂ ਜਨਮ ਲੈਣਾ? ਸਮਾਂ ਹੋ ਗਿਆ, ਗੁਰੂ ਦੇ ਘਰ ਕਿਵੇਂ ਜਨਮ ਲੈਣਾ ਆਪਾਂ ਅਗਲੀ ਵਾਰ ਵਿਚਾਰ ਕਰਾਂਗੇ ਕਿ ਸਿੱਖ ਕਿਵੇਂ ਜਨਮ ਲੈਂਦਾ ਹੈ। ਕਿਉਂਕਿ ਬਾਕੀ ਸਾਰੀ ਗੱਲ ਬਿਲਕੁਲ ਮਾਤਾ ਪਿਤਾ ਵਾਲੀ ਹੈ। ਜਿਵੇਂ ਇੱਥੇ ਆਇਆ ਨਾ ਲਫ਼ਜ਼ ਕਿ ਤੂੰ ਜਿਸ ਕਾ ਪਿਤਾ ਤੂੰ ਹੈ ਮੇਰੇ ਸਵਾਮੀ, ਇਸ ਬਾਰ ਭੁੱਖ ਕੈਸੀ,
चंचल मत बार कपड़े बपड़े की सरपगन का माता पिता कठला संभालदा है सार लैंदा है प्रतिपालदा है। इसे तरह जदों तू गुरु दे घर जन्म लै लेंगा उत्थे ओ सारी जिम्मेवारी माता पिता वाली गुरु भी संभालेगा। आपां अगली बार ये विचार करांगे। अर्ज की कई बार सब्जेक्ट को शुरू करना तो उनके होर दरवाजे खुल जाते हैं, फिर मैं कहना नहीं चलो अगली बार सही। तो आओ अज आप विचारीए कि मनुख जड़ा है उन्हें जन्म लिया है तो उनके विच की जिम्मेवारियां आईया ने। इस तरह हूँ गुरु के घर सिख ने जन्म लेना है। अजे सिख नहीं मनुख दे घर जन्म लैके सिख नहीं बनया। अजे सिख बनना है तो वह किवें बनना है कि वह गुरु का पुत्र खवा सके। अपा उत्थे पुजना है इत्थे जे सतगुरु ने यह साबित किया है तो कहते हैं कि मेरा प्रभु जड़ा है उन्हें मैनू पैदा किया। मनुख नू इन्ना ही विश्वास होवे कि मेरा मालिक पैदा करने वाला मेरा रोजी दाता मेरी पड़तालना करने वाला वो है। माया तो परोसन वाली है, आ फर्क समझना। गुरु कहते हैं हम बाद के पिता प्रभ दाता मम बाद के पिता प्रभ दाता भूले अनक लख बरिया भूले बारक अनक लख बरिया अनठौर नहीं जै जाता अनठौर नहीं जै जाता बारक पिता प्रभु दाता।